दोस्तों हूँ आप आ गए KS से KS के डीलर भी तुम हो KS ग्रुप के जो डीलर वो भी भाजी परमजीत सिंह जी ने अपने नाल ही प्रीत के डीलर भी यही ने इन्हों का जो नंबर है कॉन्टैक्ट नंबर वो अभी वीडियो के लास्ट के दे देंगे। तो भाई जो स्ट्रॉ रीपर है जी ये बारे सूँ थोड़ा जहा बेनीफिट दस दौ भी जो किसान खरीदन तो की फायदे ने और जो साडा स्ट्रॉ रीपर बनया KS का ठीक है जी ये 20 साल तो पॉपुलर है ठीक है बहुत पुरानी कंपनी है ठीक है ये रीपर जेड़ा किसान भी लेंदा एक तो डीजल की बहुत बचत है ठीक है डीजल बहुत ट्रैक्टर घट खाता और यह ट्रैक्टर 40-45 हाउस पावर तो लैके 70 HP तक इनू ट्रैक्टर चला सकता छोटे तो छोटा भी इनू 45 हाउस पावर तक भी इनू चला सकता जो प्रीत का 45 नजा मैं चलता देखा ये बहुत वधिया और यदि जो दिन की एवरेज है ट्रालियाँ की ठीक है दिन के बेचती 30 तो लैके 35 ट्राली बना सकता ठीक है मतलब काफ़ी चंगी एवरेज है और की करता है दिन के एक क्वांटल तो दो क्वांटल कणक भी इकट्ठी करता है कणक जी नीचे आँदी बिल्कुल साफ होंगी है ठीक है किसान बोरी च पा के घर रख लैंदा बाद चो वेचदा कोई दो ट्रालियाँ वेच लैंदा कोई तीन ट्रालियाँ यदि डीजल की खपत जो ट्रैक्टर की होंगी है वो तो ही कढ़ी जाती निकल जाती दूजी गल किसान यदि तूड़ी बहुत पसंद कर ठीक है तूड़ी इन्नी क पसंद कर रहा भी जिदे घर यदी तूड़ी जाती है ठीक है जेडे अपने पशु ने घर दे क्यों ये छानने थले लगे ने दो ठीक है ये एक तो मिट्टी रोड़ी नहीं जाती ठीक है धूड़ताड़ माड़ी मोटी वो बाहर निकल जाती ट्राली चो ठीक है तूड़ी कट के बनती ये ब्लेड लगे ने और थले भी कंघी के ब्लेड लगे ने तूड़ी कट के बनती जिमें आप टोके की बनो इस करके लोग इनू ज़्यादा पसंद कर रहे हैं और इनू जो मटीरियल लगे आम रीपर जिमें आम रीपर कंपनिया के बनते हैं स्ट्रा रीपर वो 25-30 हज़ार वध खर्चा गया ये कली कली चीज़ क्वालिटी की है जिमें ब्लेड है शार्प है जिमें बैलट है फाइनर कंपनी का जिमें चादर ले लो टाटा कंपनी की है जिमें बैरिंग है वह भी ओरिजिनल है बैरिंग देसी कोई चीज़ नहीं वरतते नट तक भी ग्रेट वाला नट है जो भी लगे ठीक है और आटोमैटिक मशीन से बनता है ठीक है हाथ नाल कोई काम नहीं है ठीक है लैन बनी है फैक्ट्री के बड़े चंगे ढंग ठीक है दिल्ली दे कंपनी तैयार कर देती है 50 पीस ठीक है और एक नवा प्लांट लाया कंपनी ने ठीक है हर 15 मिनटा बाद जिस तरीके कार बनती ट्रैक्टर बनती लैनिंग वसाई गई है ठीक है और 15 मिनटा बाद रीपर तैयार होकर रंग होकर हो गया हो गया एक तो आप गल करिए जिमें किसी किसान भरा ने पहला अज तो 2 साल पहला लिया मतलब जी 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 वह मन करे कि यार भी आह मैं थोड़ी कंपनी को पुराना दे के नवा लेना यह सर्विस भी आप दें पूरी दें जी ठीक है जी साडा रीपर यदा नौ है ये सब तो महंगा विकता पुराना ठीक है जी ये मार्केट च पुराना दूजिया रीपर नो 50-70 हज़ार महंगा महंगा और दूजिया कंपनियां भी कई बार लालच दे के चक लेंदियां उन्हों ज़्यादा लालच क्यों KS ने तो जिथे भी खड़ा अज तक मैं KS रीपर कित यह नहीं गया भी कवाड़ को कटिया खड़ा मैं नहीं देखा ठीक है शायद कोई कटिया भी गया हो पर सब तो ज़्यादा यदि रीस वैल्यू पुराने की भी बहुत ज़्यादा बहुत अगर एक सीजन का 25-30 हज़ार घट के ही मिल जाता नवा देखो ये भी बहुत वड्डी गल अगर जे घर किसी को पैसे की लोड़ है जे तुहाडे कोले पुरजा खड़ा है तो तुरंत दिओ तुहानू उस वेले कोई लै जाएगा तुहानू पैसे ठीक है मतलब पुराने जिहड़ी सेल आप कह दिए वह भी बहुत ज्यादा बहुत रीसेल है बहुत ज्यादा पुरानी भी सेल बहुत ज्यादा बाकी माघी मेले दे छोट दे रहे 20 हज़ार डिस्काउंट भी माघी मेले का दे रहे हैं ठीक है आम फर्मा भी रेट 30-35 इतनी रखी बैठी और जो समान यदा क्वालिटी वाला है मुताबिक उन्होंने चाहिए घट तो घट 50 हज़ार घट कर लो ठीक है पर वो बराबर ही लै रही ने प्रॉफिट ज्यादा लै रही ठीक है ते एक मैं देख रहा इधर अपने बड़िया कंबाइन हाँ कंबाइना भी खड़िया ने आ जाओ कंबाइन भी देखो बड़ी आ जाओ शील्ड बंद करी भाई आ शील्ड बंद करी और बना आ शील्ड फर्क पूरे शॉट लेने ट्रैक मशीन है
चलो बैक चलो बैक चलो सारे दी लैनु आ जाओ जी मेरे कोले तुसी भी दो जने इहदा नाम है KS 300 हां ਇਹ ਟਰੈਕ ਮਸ਼ੀਨ ਹੈ ਟਰੈਕ ਮਸ਼ੀਨ ਹੈ ਇਹਦੇ ਚ ਵਾਧਾ ਕੀ ਆ ਹਾਂਜੀ ਇੱਕ ਤਾਂ ਇਹਦੇ ਨਾਲ ਤੁਸੀਂ ਜਿਹੜਾ ਮਰਜ਼ੀ ਬੀਜ ਕੱਟ ਸਕਦੇ ਹੋ ਠੀਕ ਹੈ ਇਹਦੇ ਚ ਅਸੀਂ ਥ੍ਰੈਸ਼ਰ ਦੋ ਦਿੰਨੇ ਆ ਠੀਕ ਹੈ ਕੋਈ ਵੀ ਤੁਸੀਂ ਮੱਕੀ ਤੱਕ ਵੀ ਮੱਕੀ ਵੀ ਇਹਦੇ ਨਾਲ ਕੱਟ ਸਕਦੇ ਹੋ ਠੀਕ ਹੈ ਔਰ ਆਮ ਜਿਹੜੀਆਂ ਟਰੈਕ ਮਸ਼ੀਨਾਂ ਨੇ ਉਹਨਾਂ ਦਾ ਕੱਟ ਰਹੇਗਾ 6 ਫੁੱਟ ਠੀਕ ਹੈ ਸਾਢੇ 6 ਫੁੱਟ ਇਹਦਾ ਕੱਟ ਰਹੇ 9 ਫੁੱਟ ਉਹਨਾਂ ਦਾ ਉਗਰ ਵੀ ਇਹਦੇ ਨਾਲੋਂ ਇਹ ਉਗਰ ਹੈ 16 ਇੰਚੀ ਉਹਨਾਂ ਦਾ ਉਗਰ ਹੈ ਕਿੰਨਾ ਤੋਂ ਪਤਲਾ ਇਹਦੇ ਨਾਲ ਲਪੇਟਾ ਨਹੀਂ ਆਉਂਦਾ ਤੁਸੀਂ ਇਹਦੇ ਨਾਲ ਜੀਰੀ ਵੀ ਕੱਟ ਸਕਦੇ ਹੋ ਕਣਕ ਵੀ ਕੱਟ ਸਕਦੇ ਹੋ ਜਾਣਗੇ ਜੋ ਵੀ ਇੱਥੇ ਫਸਲਾਂ ਮੱਕੀ ਵੀ ਕੱਟ ਸਕਦੇ ਹੋ ਕੋਈ ਵੀ ਫਸਲ ਇਹਦੇ ਨਾਲ ਕੱਟੀ ਜਾ ਸਕਦੀ ਤੇ ਇਹ ਇਸ ਸਾਲ ਹੀ ਤੁਸੀਂ ਇਹਨੂੰ ਮਤਲਬ ਨਹੀਂ ਇਹ ਪਣ ਤੋਂ ਪਹਿਲਾਂ ਤੋਂ ਰਹੀ ਹੈ ਠੀਕ ਹੈ ਪਰ ਮੇਲੇ ਤੇ ਇੰਨ ਵਾਰ ਲਾਈ ਹੈ ਠੀਕ ਹੈ ਜੀ ਗਿੱਲੇ ਵਾਸਤੇ ਇੰਨੀ ਕੁ ਕਾਮਯਾਬ ਆ ਵੀ ਤੁਸੀਂ ਜਿੰਨਾ ਮਰਜ਼ੀ ਚੱਕੜ ਹੋਵੇ ਗਿੱਲਾ ਹੋਵੇ ਉਹਦੇ ਤੇ ਤਰਦੀ ਤੁਰੀ ਜਾਂਦੀ ਜਿਹੜੇ ਤੁਸੀਂ ਟਾਇਰਾਂ ਦਾ ਹਾਂ ਹਾਂ ਦਿਖਾ ਦਿਓ ਟੈਂਕ ਵਾਂਗੂ ਨਾ ਹਾਂ ਟੈਂਕ ਵਾਂਗੂ ਇਹ ਵੀ ਮੈਂ ਜਿੱਥੇ ਮਰਜ਼ੀ ਉੜਦੀ ਤੁਰੀ ਜਾਂਦੀ ਐ ਨਹੀਂ ਹੈਗਾ ਜੀ ਦੋਸਤੋ ਆ ਦੇਖ ਲਓ ਜੀ ਟਾਇਰ ਹੈ ਜਿਵੇਂ ਟੈਂਕ ਚੈਨ ਟਾਈਪ ਵਿੱਚ ਟਾਇਰ ਬਚੇ ਹੋਏ ਹੈ ਹਨਾ ਤੇ ਜਿਹੜਾ ਕਿ ਜੇ ਆਪਾਂ ਮੱਕੀ ਦੇ ਵਿੱਚ ਵੀ ਜਿਵੇਂ ਮੀਂਹ ਦਾ ਮੌਸਮ ਹੈ ਜੀ ਤਾਂ ਆਰਾਮ ਨਾਲ ਬੰਦਾ ਮੱਕੀ ਕੱਟ ਸਕਦਾ ਤੇ ਜੇ ਆਪਾਂ ਸਰ ਅਗਲੀ ਮਸ਼ੀਨ ਦੀ ਗੱਲ ਕਰੀਏ ਆ ਜਾਓ ਆ ਮਾਡਲ ਦਾ KS 9300 ਠੀਕ ਹੈ ਜੀ KS 9300 ਮਾਡਲ ਇਹ KS 9300 ਮਾਡਲ ਹੈ ਜੀ ਸਾਡਾ ਠੀਕ ਹੈ ਜੀ ਬਹੁਤ ਪਿਆਰਾ ਮਾਡਲ ਹੈ ਇਹਨਾਂ ਨੂੰ ਇਸ ਕੰਬਾਈਨ ਨੂੰ ਲੋਕਾਂ ਨੇ ਵੀ ਬਹੁਤ ਜ਼ਿਆਦਾ ਪਿਆਰ ਠੀਕ ਹੈ ਇਹ ਹੁਣ ਗੱਲ ਕਰਾਂ ਤਾਂ ਸਾਡੇ ਕੋਲ ਇੱਕ ਬਾਈ ਜੀ ਖੜੇ ਨੇ ਤਰਖਾਣ ਵਾਲੇ ਤੋਂ ਠੀਕ ਹੈ ਜੀ ਇਹਨੇ ਚੌਥੀ ਪੰਜਵੀਂ ਮਸ਼ੀਨ ਵਰਤੀ ਆ ਇਹ ਤੁਹਾਨੂੰ ਦੱਸ ਸਕਦਾ ਵੀ ਇਹਦੇ ਚ ਨਫਾ ਨੁਕਸਾਨ ਕੀ ਆ ਚੰਗੀ ਚੱਲਦੀ ਆ ਕਿ ਮਾੜੀ ਚੱਲਦੀ ਮਦਰ ਸਿੰਘ ਦੱਸ ਬਹੁਤ ਵਧੀਆ ਚੱਲਦੀ ਬਾਈ ਜੀ ਠੀਕ ਹੈ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਬਾਈ ਤੇ ਬਹੁਤ ਹੀ ਵਧੀਆ ਚੱਲਦੀ ਜਿੰਨੀ ਵੀ ਕਹਿੰਦੀ ਕਿੰਨੀਆਂ ਮਸ਼ੀਨਾਂ ਤੁਸੀਂ ਲੈ ਗਏ ਜੀ ਆਪਣੇ ਕੋਲ 6ਵੀਂ ਮਸ਼ੀਨ ਆ ਇਹ 6ਵੀਂ ਮਸ਼ੀਨ ਆ KS ਦੀ ਮਤਲਬ ਕਾਫੀ ਪੁਰਾਣੇ ਜੁੜੇ ਹੋਏ ਹਨ ਤੁਸੀਂ ਇਹਨਾਂ ਬਹੁਤ ਜਲਦੀ ਹਨਾ ਤਾਂ ਮਤਲਬ ਕੋਈ ਦਿੱਕਤ ਨਹੀਂ ਸਰਵਿਸ ਦੇ ਵਿੱਚ ਵੀ ਸਾਰਾ ਕੁਝ ਹੈ ਇਹ ਸਾਡੇ ਨਾਲ ਹੀ ਲਈ ਆਪਾਂ ਅੱਛਾ ਠੀਕ ਹੈ ਆ ਪਿਛਲੀ ਲੋੜੀ ਸੀ ਇਹ ਸਾਡੇ ਨਾਲ 16 17 ਸਾਲ ਤੋਂ ਜੁੜੇ ਨੇ ਸ਼ਾਇਦ 20 ਸਾਲ ਹੋ ਗਏ ਠੀਕ ਹੈ ਜੀ ਪਹਿਲਾਂ ਤੋਂ ਟਰੈਕਟਰ ਵਾਲੀ ਵੀ ਵਰਤੀ ਹਾਂਜੀ ਇੱਕ ਅਸੀਂ ਮਿੰਨੀ ਮਾਡਲ ਬਣਾਇਆ ਠੀਕ ਹੈ ਉਹ ਵੀ ਵਰਤੀ ਠੀਕ ਹੈ ਆ ਇਹਨਾਂ ਨੇ 3-4 ਇਹ ਵੀ ਵਰਤੀਆਂ ਇਹਨਾਂ ਨੇ ਜਿਹੜਾ ਵੀ ਸਾਡੀ ਮਸ਼ੀਨ ਕਦੋਂ ਵੀ ਇਸ ਏਰੀਏ ਸਭ ਤੋਂ ਪਹਿਲੀ ਮਸ਼ੀਨ ਆਪਾਂ ਨੇ ਅੱਛਾ ਠੀਕ ਹੈ ਕੀ ਆ ਮਤਲਬ ਸਭ ਤੋਂ ਪਹਿਲੇ ਜਿਹੜੇ ਮਸ਼ੀਨ ਤੁਸੀਂ ਐਸ ਏਰੀਏ ਨੂੰ ਸੁਵਿਧਾ ਦੇ ਆਪਾਂ ਕਹਿ ਦਈਏ ਕਿਸਾਨਾਂ ਨੂੰ ਇਹਦੇ ਨਾਲ ਤੁਸੀਂ ਬਾਸਪਤੀ ਠੀਕ ਹੈ ਜੀ ਮੁੱਛਲ ਦੇਖੋ ਮੁੱਛ ਇੰਨੀ ਦਿਖਾਉਂਦੀ ਹੈ ਮੁੱਛ ਪੂਰੀ ਦਿਖਾਉਂਦੀ ਹੈ ਮਸ਼ੀਨ ਠੀਕ ਹੈ ਜੀ ਵੀ ਉਹਦੇ ਨਾਲ ਅੱਗੇ ਵਿਕਣ ਤੇ ਡਿੱਕਾ ਨਹੀਂ ਪੈਂਦਾਗਾ ਔਰ ਸਫਾਈ ਇੰਨੀ ਕਿ ਜੇ ਮੰਡੀ 'ਚ ਦਾਣੇ ਚਲੇ ਜਾਣ ਠੀਕ ਹੈ ਤੇ ਤੁਹਾਨੂੰ ਸਪੈਸ਼ਲ ਦੱਸੇਗੇ ਵੀ ਇਹ KS ਦਾ ਕੱਟਿਆ ਉਹਨੂੰ ਚਾਰ ਨਹੀਂ ਲਾਉਣੀ ਪੈਂਦੀ ਠੀਕ ਹੈ ਜੀ ਬਾਕੀ ਭਾਈ ਜੀ ਤੁਹਾਡੇ ਨਾਲ ਇੰਨੇ ਟਾਈਮ ਜਿਹੜੇ ਸਰਵਿਸ ਵਧੀਆ ਦੇ ਰਹੇ ਹੋ ਸਰਵਿਸ ਬਾਰੇ ਤੁਸੀਂ ਸਰਵਿਸ ਬਾਰੇ ਇਹਨਾਂ ਨੂੰ ਪੁੱਛੋ ਸਾਡੇ ਪਿੱਛੇ ਜਿਹੜੇ MD ਸਾਹਿਬ ਨੇ ਠੀਕ ਹੈ ਜੀ ਸਰਵਿਸ ਇੰਨੀ ਹੈ ਹਰੇਕ ਵਾਰੀ ਸੀਜ਼ਨ ਦੇ ਵਿੱਚ 100 ਗੱਡੀ ਲਾਈ ਜਾਂਦੀ ਠੀਕ ਹੈ ਜੀ ਸਰਵਿਸ ਵਾਸਤੇ 2-2.5 ਕਰੋੜ ਰੁਪਇਆ ਖਰਚਾ ਜੇ ਕਮਾਂਡ ਦੇ ਪਿੱਛੇ 10 ਵਾਰੀ ਵੀ ਬੁਲਾ ਲੈਣ ਤੇ 10 ਵਾਰੀ ਜਾਵਾਂਗੇ ਠੀਕ ਹੈ ਜੀ ਇਹ ਨਹੀਂ ਹੈ ਵੀ ਕਿਉਂ ਠੀਕ ਹੈ ਹੁਣ ਵੀ ਬੋਲਿਆ ਜਿਹਦੇ ਕੋਲੇ ਸਾਡੀ 5-7 ਸੀਜ਼ਨ ਦੀ ਕਮਾਂਡ ਵੀ ਹੈ ਜੇ ਉਹਨੂੰ ਕੋਈ ਤਕਲੀਫ ਹੈ ਜੋ ਸਮਾਨ ਪਏਗਾ ਉਹਦਾ ਪਏਗਾ ਹਾਂਜੀ ਤੇ ਬੰਦੇ ਫ੍ਰੀ ਆ ਜਾਣਗੇ ਗੱਡੀ ਵੀ ਪਿੱਛੇ ਫ੍ਰੀ ਆ ਸੁਣਦੇ ਆ ਜੀ ਬਿਲਕੁਲ ਸਰਵਿਸ ਦੇ ਮਾਮਲੇ 'ਚ ਸਾਡੀ KS ਫੈਕਟਰੀ ਨੰਬਰ 1 ਦੇ ਸਕਦੇ ਹੋ ਕਿਸਾਨ ਬਾਈ ਵੀ ਆਪਣੇ ਕੋਲੇ ਖੜੇ ਨੇ ਉਧਰੋਂ ਡੀਲਰ ਬਾਈ ਜੋ ਗੱਲਾਂ ਦੱਸ ਰਹੇ ਨੇ ਉਹ ਐਗਰੀ ਵੀ ਕਰ ਰਹੇ ਨੇ ਵੀ ਸਰਵਿਸ ਜਿਹੜੀ ਹੈ ਕਿ ਉਹ ਇੰਨੀ ਦਿੰਦੇ ਆ ਜ਼ਰੂਰ ਜੋ ਗੱਲ ਕਹਿੰਦੇ ਆ ਉਹ ਕਰਕੇ ਵਿਖਾਉਂਦੇ ਹਾਂ ਬਿਲਕੁਲ ਹੈ ਨਾ ਜੀ ਇੱਕ ਨੰਬਰ ਜਿਹੜਾ ਹੈਗਾ ਇਹਨਾਂ ਦਾ ਤੁਸੀਂ ਮੋਬਾਈਲ ਨੰਬਰ ਅਸੀਂ ਬੋਲ ਦਿੰਦੇ ਹਾਂ ਵੀਡੀਓ ਦੇ ਵਿੱਚ ਤੇ ਤੁਸੀਂ ਕੰਟੈਕਟ ਭਾਜੀ ਨਾਲ ਕਰ ਲਓ ਭਾਈ ਇੱਕ ਵਾਰ ਨਾ ਤੁਸੀਂ ਕੈਮਰੇ ਵੱਲ ਦੇਖ ਕੇ ਮੋਬਾਈਲ ਨੰਬਰ ਤੁਹਾਡਾ ਰਿਪੀਟ ਕਰ ਦਿਓ ਭਾਜੀ ਨੰਬਰ ਹੈ ਮੇਰਾ 99158295426 94642 13895 ਦੋ ਨੰਬਰ ਦੋਸਤੋ ਤੁਸੀਂ KS ਗਰੁੱਪ ਬਾਰੇ ਜਾਂ ਪ੍ਰੀਤ ਟਰੈਕਟਰ ਬਾਰੇ ਕੋਈ ਵੀ ਜਾਣਕਾਰੀ ਲੈਣੀ ਹੋਵੇ ਜਾਂ ਕੋਈ ਵੀ ਮਸ਼ੀਨ ਤੁਸੀਂ ਲੈਣੀ ਹੈ ਤਾਂ ਤੁਸੀਂ ਇਸ ਨੰਬਰ ਤੇ ਪਰਮਜੀਤ ਸਿੰਘ ਜੀ ਨਾਲ ਕੰਟੈਕਟ ਕਰ ਸਕਦੇ ਹੋ ਤੇ ਮੌਕੇ ਤੇ ਕਈ ਵਾਰੀ ਕੋਈ ਬੰਦਾ ਜਿਵੇਂ ਦੋ ਟਰੈਕਟਰ ਇਕੱਠੇ ਖਰੀਦੇ ਦੋ ਮਸ਼ੀਨਾਂ ਖਰੀਦੇ ਉਹ ਵੀ ਡਿਸਕਾਊਂਟ ਉਦੋਂ ਹੀ ਕਰ ਦਿੰਦੇ ਜਿਹੜਾ ਪਰਮਜੀਤ ਕੋਲੇ ਆ ਗਿਆ ਛੇਤੀ ਮੋੜ ਨਹੀਂ ਦਿੰਦਾ ਠੀਕ ਹੈ ਜੀ ਕੀ ਬਾਤ ਹੈ ਇਹ ਜਾਈ ਕੰਮ ਰੱਖਿਆ ਮਤਲਬ ਦੇਖ ਰੱਬ ਨੇ ਸਾਨੂੰ ਬਹੁਤ ਜ਼ਿਆਦਾ ਦਿੱਤਾ ਠੀਕ ਹੈ ਜੀ ਠੀਕ ਹੈ ਉਹ ਪ੍ਰਮਾਤਮਾ ਨੇ ਦਿੱਤਾ ਬਹੁਤ ਤਰੱਕੀ ਕੀਤੀ ਹੈ ਹਾਂਜੀ ਹਾਂਜੀ ਮੈਨੂੰ ਵੀ ਬਿਜ਼ਨਸ ਦੇ ਵਿੱਚ 40 ਸਾਲ ਹੋ ਗਏ ਨੇ 35-40 ਸਾਲ ਠੀਕ ਹੈ ਜੀ ਬਹੁਤ ਜ਼ਿਆਦਾ ਤਰੱਕੀ ਜਿਹੜਾ ਇੱਕ ਵਾਰੀ ਮੇਰੇ ਕੋਲ ਬਹਿ ਗਿਆ ਜੱਜ ਕੇ ਠੀਕ ਹੈ ਜੀ ਤਕੜੇ ਦਾ ਸਵਾਲ ਨਹੀਂ ਮਾੜੇ ਦਾ ਸਵਾਲ ਨਹੀਂ ਗਰੀਬ ਨੂੰ ਜ਼ਿਆਦਾ ਪਿਆਰ ਦਿੰਦਾ ਠੀਕ ਹੈ ਉਹ ਡਰਾਈਵਰ ਨੂੰ ਜ਼ਿਆਦਾ ਪਿਆਰ ਦਿੰਦਾ ਜਿਹੜਾ ਆ ਗਿਆ ਉਹ ਲੈ ਕੇ ਹੀ ਜਾਏਗਾ ਲੈ ਕੇ ਜਾਏਗਾ ਬਾ ਮੋਹ ਪਿਆਰ ਹੀ ਹੁੰਦਾ ਜੀ ਉਹਦੇ ਨਾਲ ਮੇਰੇ ਵੱਲੋਂ ਮੇਲੇ ਤੇ ਆਈਆਂ ਸੰਗਤਾਂ ਦਾ ਧੰਨਵਾਦ ਓਕੇ ਤੇ ਤੁਹਾਡੇ ਚੈਨਲ ਦਾ ਬਹੁਤ ਜ਼ਿਆਦਾ ਧੰਨਵਾਦ ਓਕੇ ਥੈਂਕ ਯੂ ਧੰਨਵਾਦ ਬਣਾ ਲਓ